ਸ੍ਰੀਅਕਾਲ, ਮੈਂ ਰਵਿੰਦਰ ਮੀਰ ਜਗਮਾਣੀ ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਐਸੇ ਨੌਜਵਾਨ ਦੀ ਕਹਾਣੀ ਸੁਣਾਉਣ ਜਾ ਰਹੇ ਹਾਂ ਜੋ ਕਿ ਸੱਪਾਂ ਦੇ ਨਾਲ ਖੇਡਦਾ ਸੀ। ਖਤਰਨਾਕ ਤੋਂ ਖਤਰਨਾਕ ਸੱਪ ਨੂੰ ਉਹ ਫੜ ਕੇ ਜੰਗਲ ਦੇ ਵਿੱਚ ਛੱਡਦਾ ਸੀ। ਲੋਕ ਉਸ ਨੂੰ ਸੱਪਾਂ ਦਾ ਸਾਥੀ ਕਹਿੰਦੇ ਸਨ, ਪਰ ਉਸ ਨੂੰ ਵੀ ਨਹੀਂ ਪਤਾ ਸੀ ਕਿ ਇੱਕ ਦਿਨ ਖਤਰਨਾਕ ਕੋਬਰਾ ਲੈ ਲਏਗਾ ਸੱਪਾਂ ਦੇ ਸਾਥੀ ਦੀ ਜਾਨ। ਇਹ ਸੀ ਪੰਜਾਬ ਦੇ ਮਲੋਟ ਦਾ ਰਹਿਣ ਵਾਲਾ 32 ਸਾਲਾ ਬਿਕਰਮ ਸਿੰਘ। ਸੱਪਾਂ ਨੂੰ ਫੜਨਾ ਇਸ ਦਾ ਜਨੂੰਨ ਸੀ। ਖਤਰਨਾਕ ਸੱਪ ਨੂੰ ਫੜਨ ਦੇ ਲਈ ਲੋਕ ਉਸ ਨੂੰ ਫੋਨ ਕਰਕੇ ਆਪਣੇ ਘਰ ਬੁਲਾਉਂਦੇ। ਉਹ ਲੋਕਾਂ ਦੇ ਘਰ ਪੁੱਜਦਾ ਅਤੇ ਚੰਦ ਮਿੰਟਾਂ ਵਿੱਚ ਹੀ ਸੱਪ ਫੜ ਕੇ ਆਪਣੀ ਪੋਟਲੀ ਵਿੱਚ ਬੰਦ ਕਰਦਾ ਅਤੇ ਦੂਰ ਦੁਰਾਡੇ ਕਿਤੇ ਜੰਗਲ ਵਿਖੇ ਛੱਡ ਆਉਂਦਾ। ਇਹ ਖੇਡ ਕੋਈ ਆਸਾਨ ਕੰਮ ਨਹੀਂ ਸੀ। ਅਸਲ ਵਿੱਚ ਇਹ ਮੌਤ ਦਾ ਉਹ ਖੇਡ ਸੀ ਜਿਸ ਦੇ ਨਾਲ ਵਿਕਰਮ ਹਰ ਰੋਜ਼ ਖੇਡਦਾ ਸੀ ਅਤੇ ਲੋਕ ਉਸ ਨੂੰ ਵੇਖ ਕੇ ਖੁਸ਼ ਹੁੰਦੇ ਸਨ ਕਿਉਂਕਿ ਉਹ ਹੱਸਦੇ ਹੱਸਦੇ ਆਪਣਾ ਕੰਮ ਕਰਦਾ। ਸੱਪਾਂ ਨੂੰ ਫੜਨ ਵਿੱਚ ਉਸ ਨੂੰ ਬੇਹੱਦ ਮਜ਼ਾ ਵੀ ਆਉਂਦਾ ਸੀ। ਸੱਪ ਕਰਨੇ ਕਾ ਹਰ ਬੰਦੇ ਕਾ ਆਪਣਾ ਆਪਣਾ ਪ੍ਰੈਕਟੀਕਲ ਐਕਸਪੀਰੀਅੰਸ ਹੋਤਾ ਹੈ। ਕਿਸੇ ਬੰਦੇ ਕਾ ਕੋਈ ਬੰਦਾ ਟੋਂਗ ਸੇ ਪਕੜਤਾ ਹੈ, ਕੋਈ ਕਿਸਕੇ ਪਾਸ ਚਿਮਟੀ ਹੋਤੀ ਪਕੜਨੇ ਵਾਲੀ। ਹਰ ਬੰਦੇ ਕਾ ਆਪਣਾ ਆਪਣਾ ਤਰੀਕਾ ਹੋਤਾ ਹੈ। ਤੋ ਮੈਂ ਯਹੀ ਕਹਿਣਾ ਚਾਹੂੰਗਾ ਕਿ ਦੇਖੋ, ਕਭੀ ਕਿਸੀ ਕੋ ਕਾਪੀ ਨਾ ਕਰੋ। ਅਗਰ ਹਮ ਸਾਪ ਪਕੜ ਰਹੇ ਹੈ ਤੋ ਪਲੀਜ਼ ਆਪਣੇ ਢੰਗ ਸੇ ਪਕੜੇ। ਇਹਨਾਂ ਦੇ ਕੋਲ ਆਪਾਂ ਸਨੇਕ ਰੈਸਕਿਊ ਕੀਤਾ, ਸੋ ਆਪਾਂ ਨੇ ਉਸ ਨੂੰ ਸੇਫਲੀ ਤੋਂ ਰੈਸਕਿਊ ਕੀਤਾ। ਅੱਗੇ ਫੋਰੈਸਟ ਏਰੀਏ 'ਚ ਹੋਣ ਨੇ ਮੋਰਨਿੰਗ ਟਾਈਮ। ਮੇਰੇ ਦੋਸਤ ਵੀ ਕਹਿੰਦੇ ਕਿ ਸਰ ਕਈ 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 ਵਾਰ ਆਪ ਕਿਸ ਕਰਤੇ, ਕਈ ਵਾਰ ਸਾਪ ਆਪਕੋ ਕਿਸ ਕਰਨੇ ਕੀ ਕੋਸ਼ਿਸ਼ ਕਰਤੇ। ਉਹ ਸੱਪਾਂ ਨੂੰ ਚੁੰਮਦਾ ਸੀ, ਉਹਨਾਂ ਨੂੰ ਪਿਆਰ ਕਰਦਾ, ਉਹਨਾਂ ਦੇ ਨਾਲ ਖੇਡਦਾ, ਬਿਲਕੁਲ ਇਸ ਗੱਲ ਤੋਂ ਬੇਖਬਰ ਕਿ ਇੱਕ ਦਿਨ ਇਹਨਾਂ ਵਿੱਚੋਂ ਹੀ ਕੋਈ ਸੱਪ ਉਸ ਦੀ ਮੌਤ ਦਾ ਕਾਰਨ ਬਣ ਜਾਵੇਗਾ ਅਤੇ ਉਸ ਨੂੰ ਮੌਤ ਦੀ ਨੀਂਦ ਸੁਲਾ ਦੇਵੇਗਾ। ਆਖਰਕਾਰ ਉਹ ਮਨਹੂਸ ਦਿਨ ਆ ਹੀ ਗਿਆ। ਹੁਣ ਵਿਕਰਮ ਬਿਲਕੁਲ ਖਾਮੋਸ਼ ਹੋ ਚੁੱਕਿਆ ਹੈ ਕਿਉਂਕਿ 3 ਅਕਤੂਬਰ ਨੂੰ ਮਹਾਰਾਸ਼ਟਰ ਦੇ ਨਾਸਿਕ ਵਿਖੇ ਜ਼ਹਿਰੀਲੇ ਕੋਬਰਾ ਦੇ ਕੱਟਣ ਕਾਰਨ ਵਿਕਰਮ ਦੀ ਮੌਤ ਹੋ ਗਈ। ਜਗਬਾਣੀ ਸਾਰੀ ਆਵਾਮ ਨੂੰ ਅਪੀਲ ਕਰਦਾ ਕਿ ਇਸ ਤਰ੍ਹਾਂ ਦੇ ਜ਼ਹਿਰੀਲੇ ਸੱਪਾਂ ਦੇ ਨਾਲ ਨਾ ਖੇਡਿਆ ਜਾਵੇ। ਜਦ ਵੀ ਤੁਹਾਨੂੰ ਆਪਣੇ ਘਰ ਜਾਂ ਘਰ ਦੇ ਆਲੇ ਦੁਆਲੇ ਇਸ ਤਰੀਕੇ ਦੇ ਜ਼ਹਿਰੀਲੇ ਸੱਪ ਦਿਖਣ ਤਾਂ ਤੁਰੰਤ ਜੰਗਲਾਤ ਵਿਭਾਗ ਨੂੰ ਸੂਚਿਤ ਕੀਤਾ ਜਾਵੇ ਤਾਂ ਕਿ ਇਸ ਤਰ੍ਹਾਂ ਦੀ ਦੁਰਘਟਨਾ ਤੋਂ ਬਚਿਆ ਜਾ ਸਕੇ।